സാറായിട്ട് അപ്പൊ ഒരു പദവിയിലേക്ക് ഉണ്ടാക്കോ വിദാസ്വാമി അറിയാതെ
ਛੱਪੜੀ ਵਾਲੇ ਕੋਠੇ ਤੇ ਲੱਗ ਗਏ। ਇਹ ਤੋਂ ਬਾਅਦ ਜਾਂਦਾ ਹੋਇਆ ਮੱਥਾ ਟੇਕ ਕੇ ਜਾਊਗਾ। ਇਹ ਪ੍ਰਾਹੁਣੇ ਤੇ ਫੁੱਫੜ ਮਾਈ ਬੈਸਟ ਡੋਨ ਆਈ ਲਾਈਕ ਪ੍ਰਾਹੁਣਾ ਐਂਡ ਫੁੱਫੜ। ਹੁਣ ਜਾਊਗਾ ਘਰੇ ਹੱਸ ਖੇਡ ਕੇ ਜਾਊਗਾ। ਸਾਰੇ ਪ੍ਰਾਹੁਣੇ ਆਣ ਮਿੱਤਰਾਂ ਆ ਗਏ, ਪੂਰਾ ਆਨੰਦ ਲੈਂਦੇ ਆ। ਮਰਿਆਦਾ ਤੱਕ ਦਾ ਨਹੀਂ ਪਤਾ ਹੈ, ਇੱਥੋਂ ਤੱਕ ਹੈ, ਪਰ ਉਹਦੇ ਤੇ ਇੰਨਾ ਸੋਹਣਾ ਪਰਿਵਾਰ ਦਾ ਬਣਿਆ ਹੋਇਆ। ਹੁਣ ਤੁਸੀਂ ਹਿਸਾਬ ਆਪੇ ਲਾ ਲਓ ਵੀ ਜੇ ਇਹ ਨਾਉਂ ਸੀਗੇ ਅੱਗੇ ਮੁੰਡੇ ਦਾ ਵੀ ਪ੍ਰਤਾਪ ਸਿੰਘ ਹੋਣੇ ਸੀ, ਇੱਕ ਇੱਕ ਦੋ ਦੋ ਤਾਂ ਨਹੀਂ ਟਿਕਿਆ ਜੀ। ਇਹਨਾਂ ਕੋਲੇ ਵੀ ਪੂੰਜੀ ਕੰਮ ਸਰਪੰਚ ਬਣਦਾ ਜੀ। ਜਦੋਂ ਤੱਕ ਸਾਡੀ ਮਹਿਮੇ ਸਾਰਾ ਟੱਬਰ ਰਿਹਾ ਵੋਟ ਸੀ, ਅਸੀਂ ਸਰਪੰਚ ਬਣਾਉਂਦੇ ਸੀ। ਇਸ ਪਰਿਵਾਰ ਦੀਆਂ ਵੋਟਾਂ ਚ ਪਾਇਆ ਸੀ ਅਸੀਂ ਸਰਪੰਚ ਬਣ ਜਾਂਦਾ ਜੀ।
ਮੈਂ ਆਪ ਦੇ ਰੂਪ ਵਿੱਚ ਕੋਈ ਐਸਾ ਹੋਕਾ ਨਹੀਂ ਸੁਣਿਆ ਵੀ ਜਿੱਥੇ ਸਿੱਖਾਂ ਦੀ ਕਿਸੇ ਸਭਾ ਚ ਇਹ ਗੱਲਾਂ ਬੋਲਦੀਆਂ ਜਾਣ ਪ੍ਰੇਮ ਸਾਹਿਤ ਵੀ ਭਾਈ ਬ੍ਰਾਹਮਣ ਭਰਾਵੋ ਉਹ ਪੰਥ ਲਓ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬ੍ਰਾਹਮਣਾਂ ਦੀ ਬਾਣੀ ਹੈ ਤੁਹਾਡਾ ਉਨਾ ਹੀ ਹੈ ਜਿੰਨਾ ਸਾਡਾ ਹੈ
ਆਉਂਦਾ। ਆਜੋ ਪੰਜਾਬ ਦਾ ਲੋਕ ਗੀਤ ਦਾ ਫੋਕ ਲਿਆ ਦੂਜੇ ਕਾਲਾ ਤੋਂ ਰਸਤੇ ਭੈਰ ਵੀ ਤੇ ਪੁਛਿੰਦੇ ਆ ਛੱਲਾ ਦੇਸ਼ਾਂ ਨੂੰ ਕਹਿੰਦਾ ਪਿਓ ਛੱਲਾ ਜੇ ਕਦੀ ਤਾਲੀ ਤੁਰੀ ਮਾਰ ਲਓ ਇੱਥੇ ਬਸ ਬੈਠੇ ਹੋ ਪੂਰੀ ਬਾਲਕਨੀ ਦੀ ਫੀਲਿੰਗ ਲੈ ਰਹੇ ਜੀ ਪੂਰੀ ਬਾਲਕਨੀ ਐਂ ਪ੍ਰੋਪਰ ਛੱਬੀ ਨੂੰ ਪੇਸ਼ ਲਾ
ਪਾਣੀ ਮੇਰਾ ਵੀ ਨਹੀਂ ਹੋਣਾ ਚਾਹੀਦਾ, ਤੁਹਾਡਾ ਪੀਣਾ ਵੀ ਨਹੀਂ ਚਾਹੀਦਾ। ਪਰ ਸਾਡੀ ਤਾਂ ਉਹ ਚੀਜ਼ ਜੋ ਜੀ ਹੈ ਆਵੇ ਉਹ ਤੋਂ ਵੱਧਦੀ ਹੈ ਗੱਲ ਮੌਕੇ ਉੱਪਰ ਕਿਸਾਨ ਸੱਚ ਕੀ ਹੈ
आप जा रहे हैं जी, आ रहे हैं, ऐसा मत कीजिए जी, आ जाइएगा मत, जाना नहीं जरूर किसान है, सामना नहीं देखो क्या, आज ना थोड़ी है, पता मैं ठोकी गलती होगी, पता पहले तू भी सुन कर जाना, नहीं रोकिया, वो कचड़िया बंद बैठा, वो पहले जरा ਸਿੱਖ ਲਿਓ ਐਨ ਨਾਨਕਾ ਦੀ ਚੋਟ ਤੇ ਸ਼ਰਿਆਂ ਨੂੰ ਕਹਿੰਦਾ ਖੜ ਕੇ ਵੀ
ਤੇ ਮਾਇਆ ਨੇ ਸਕੂਨ ਨਹੀਂ ਦਿੱਤਾ। ਸੱਚ ਉਸ ਵਾਰ ਜ਼ਰੂਰ ਘਰਾਂ ਚ ਆ ਗਏ, ਪਰ ਜਿਹੜਾ ਇੱਕ ਅੰਦਰ ਦਾ ਸਕੂਨ ਆ ਜਿਹੜਾ ਕਿਤੋਂ ਬਾਹਰ ਕਹਿੰਦੇ ਵਾਹ ਗੁਰੂ, ਉਹ ਨਹੀਂ ਦਿੱਤਾ ਇਹਨੇ, ਉਹ ਨਹੀਂ ਦਿੱਤਾ ਇਹਨੇ। ਤਾਂ ਖਬਰੇ ਭੱਜਿਓ ਇਹਨਾਂ ਪਿੱਛੇ, ਆਪਣੀ ਸਹੀਦੀ ਸਹੀਦੀ ਦੋ ਪ੍ਰਸ਼ਾਦਿਆਂ ਦਾ ਹੀ ਮਸਲਾ ਹੈ। ਖਰੀਆਂ ਕਮਾਲਾਂ ਕਮਾਲਾਂ ਖੋਟੀਆਂ ਖਾਣੀਆਂ ਤਾਂ ਬੰਦਿਆਂ ਤੋਂ ਦੂਰ ਹੁੰਦੀਆਂ। ਤਾਂ ਸਹੀਦਾ ਸਹੀਦਾ ਜਿਹਾ ਕਰਦੇ ਰਹੋ ਪਿੰਡ ਵਾਲਿਓ, ਇਦੋਂ ਕੁਛ ਨਹੀਂ ਕੱਢਣ ਮਾਣ ਨੂੰ। ਮੈਂ 100 ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ ਦੁਨੀਆਂ ਵਿੱਚ, ਤੇ ਮੈਂ ਕਈ ਥਾਂ ਜੁੜ ਗਿਆ, ਪਰ ਅੰਦਰੋਂ ਨਾਤੇ ਤੋੜ ਲਏ। ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਉਹਨੇ ਜੋ ਦੇਣਾ ਉਹੀ ਉਹ ਖਾਣਾ, ਮੈਂ ਉਹਦੀਆਂ ਮੈਂ ਗੱਠੜੀਆਂ ਬੰਨ ਬੈਠਾ। ਉਹ ਭਾਈ ਜਿਹੜਾ ਨਾਲ ਨੀ ਜਾਣਾ, ਆ ਗਈ ਚਿੱਠੀ ਆਵਾਜ਼ ਪੈ ਗਈ ਤੇ ਮੈਂ ਰੋ